ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਾਲਕ ਨੇ ਬਖਸ਼ ਕੀਤੀ ਆ, ਤੁਹਾਨੂੰ ਉਪਜੇ ਸ਼ਬਦ ਜਗਾਇਆ, ਵੀ ਤੁਹਾਨੂੰ ਕਿਵੇਂ ਪ੍ਰਗਟ ਹੁੰਦੀ ਆ ਉਹਦੇ ਬਾਰੇ ਭੇਜ ਦਿੱਤਾ ਹੋਇਆ। ਹਰ ਧਨ ਸੰਚੋ ਰੇ ਜਨ ਭਾਈ, ਸਤਿਗੁਰ ਸੇਵ ਰਹੋ ਸਰਨਾਈ। ਵੀ ਮਾਲਕ ਦੇ ਚਰਨਾਂ 'ਚ ਬੈਠ ਕੇ ਰਹੋ। ਜੋ ਮਾਲਕ ਦੇ ਚਰਨ ਆਨੰਦ ਬਾਣੀ ਆ, ਜਦ ਤ੍ਰਿਗਣ ਤੋਂ ਉੱਠ ਕੇ ਚੌਥੇ ਪਦ ਵਿੱਚ ਜਾਂਦੇ ਆ ਤਾਂ ਸਾਡੇ ਮਾਲਕ ਬਖਸ਼ ਕਰਦਾ, ਕਿਰਪਾ ਕਰਦਾ, ਨਾਮ ਦਾਤ ਬਖਸ਼ਦਾ। ਜਦ ਅਸੀਂ ਉਸ ਦੇ ਮਾਲਕ ਦੇ ਚਰਨਾਂ 'ਚ ਬਹਿੰਦੇ ਹਾਂ, ਫਿਰ ਤੇ ਤਸਕਰ ਚੋਰ ਨਾ ਲਾਗੇ ਤਾਂ ਕਹੋ, ਤੁਹਾਨੂੰ ਉਪਜੇ ਸਭ ਜਗਾਇਆ। ਫਿਰ ਜਿਹੜੇ ਪੰਜ ਜਣੇ ਜੇ ਇਹ ਦੁਬਦਾ ਨਿੰਦਾ ਚੁੱਕ ਲੈ ਕੇ ਜਾਂਦੇ ਆ, ਫਿਰ ਇਹ ਲਿਆ ਨਹੀਂ ਸਕਦੇ ਤ੍ਰਿਗੁਣ 'ਚ। ਮਾਲਕ ਜਦ ਨਿਰਾਲਮ ਆ, ਉਹ ਫਿਰ ਆਪਣੇ ਜਿਹੜੇ ਕਾਰਜ ਆ ਆਪ ਸਵਾਰਦਾ। ਤੂੰ ਓਂਕਾਰ ਨਿਰਾਲਮ ਰਾਜਾ, ਕਿਸ ਤੋਂ ਡਰਦਾ ਨਹੀਂ ਹੈਗਾ, ਬੇਪਰਵਾਹ ਵਾ। ਤੂੰ ਆਪ ਸਵਾਰੇ ਜਨ ਕੇ ਕਾਇਆ। ਜਿਹੜਾ ਉਹਦੇ ਚਰਨਾਂ 'ਚ ਬਹਿ ਜਾਂਦਾ ਉਹਦਾ ਕਾਰ ਸਵਾਰ। ਦਿਨ ਦੇ ਵਿੱਚ ਅਸੀਂ ਹਰ ਵਕਤ ਤੁਰਦੇ ਫਿਰਦੇ ਬਹਿੰਦੇ ਉੱਠਦੇ ਮਾਲਕ ਨੂੰ ਚਿੱਤ ਵਿੱਚ ਵਸਾਉਣਾ, ਮਨ ਵਿੱਚ ਵਸਾਉਣਾ, ਹਿਰਦੇ 'ਚ ਵਸਾਉਣਾ। ਕਿਵੇਂ? ਕਰਮ ਦੇ ਨਾਲ ਧਰਮ ਕਰਨਾ। ਜੇ ਅਸੀਂ ਕਰਮ ਨਾਲ ਧਰਮ ਕਰਾਂਗੇ ਫਿਰ ਸਾਡੇ 'ਤੇ ਮਾਲਕ ਕਿਰਪਾ ਕਰਦਾ ਵਾ, ਬਖਸ਼ਿਸ਼ ਕਰਦਾ। ਫਿਰ ਅਸੀਂ ਜਾਂ ਰਾਤ ਨੂੰ ਘਰੇ ਜਾਂਦੇ ਹਾਂ, ਜਾਂ ਮਾਲਕ ਆਵਾਜ਼ ਮਾਰਦਾ ਵੀ ਘਰੇ ਆ ਜਾਓ, ਅਤੇ ਫਿਰ ਕਾਲ ਨੂੰ ਹੁਕਮ ਦਿੰਦਾ, ਰੱਜ ਤਮ ਸਤ ਕਾਲ ਸਮਾਵੇ। ਕਾਲ ਆਪਦੇ ਵਿੱਚ ਇਹ ਜਿਹੜੀ ਚੀਜ਼ਾਂ ਖਿਲਾਰੀਆਂ ਸੀ ਉਹ ਆਪ ਵਿੱਚ ਵਸਾ ਲੈਂਦਾ, ਅਤੇ ਕਾਲ ਫਿਰ ਪਹਿਰੇਦਾਰ ਬਣ ਕੇ ਖੜ੍ਹ ਜਾਂਦਾ। ਜਾਂ ਇਸ ਤਰ੍ਹਾਂ ਫਿਰ ਕਹਿੰਦੇ ਆ, ਅਮਰ ਅਡੋਲ ਪਾਰ ਅਮੋਲਕ, ਹਰ ਅਸਥਿਰ ਥਾਨ ਸਵਾਇਆ। ਉਹ ਅਮਰ ਆ ਸਦਾ ਲਈ, ਉਹ ਡੋਲਦਾ ਨਹੀਂ ਕਿਸੇ ਤੋਂ। ਅਤੇ ਉਹਨੇ ਆਪਦੇ ਦੇਹੀ ਦੇ ਵਿੱਚ ਆਪਦੀ ਜਗ੍ਹਾ ਇੱਕ ਬਣਾਈ ਹੈ, ਜਿੱਥੇ ਰਹਿੰਦਾ ਮਾਲਕ। ਜਿੱਥੇ ਕਿ ਮਤਲਬ ਆਪ ਬਖਸ਼ ਕਰਦਾ, ਦੇਹੀ ਨਗਰੀ ਉੱਤਮ ਥਾਣਾ, ਉੱਪਰ ਬੈਠਾ ਵਾ। ਅਤੇ ਪੰਜ ਹੋਰ ਆ ਨਾ, ਪੰਜ ਲੋਕ ਬੱਸੇ ਪ੍ਰਧਾਨਾ। ਪੰਜ ਜਾਣੇ ਉਹਨੇ ਉਹ ਸਰੀਰ ਦੇ ਪ੍ਰਧਾਨ ਬਣਾ ਕੇ ਭੇਜਿਆ, ਅਤੇ ਮਨ ਨੂੰ ਰਾਜਾ ਬਣਾ ਕੇ ਭੇਜਿਆ। ਰਾਜ ਦਾ ਕੰਮ ਹੁੰਦਾ ਪੰਜੇ ਦਾ ਕੰਮ ਕਰਾਉਣਾ। ਉੱਪਰ ਆਪ ਮਾਲਕ ਸਮਾਧੀ ਲਿਆ ਕੇ ਬਹਿ ਗਿਆ। ਉੱਪਰ ਓਂਕਾਰ ਨਿਰਾਲਮ ਸੋਨੂੰ ਸਮਾਧ ਲਗਾਇਆ। ਮਾਲਕ ਕਹਿੰਦਾ, ਜਦ ਵੀ ਤੈਨੂੰ ਪਿਆਰ ਭਾਵਨਾ ਪਾਉਗੀ ਵੀ ਦਰ ਖੋਲ੍ਹ ਕੇ ਅੰਦਰ ਆ ਜਾਈਂ। ਕਿਹੜਾ ਸੋ ਦਰ ਤੇਰਾ ਕਿਹਾ ਸੋ ਕਰ ਕਹਿ, ਜਿੱਧਰ ਸਰ ਸੰਭਾਲੇ। ਉਹਨ ਸ਼ਬਦਾਂ ਨੂੰ ਸੁਣ ਕੇ ਫਿਰ ਖੋਲ ਕਵਾੜਾ ਗੁਰ ਦਿਖਲਾਇਆ। ਜੈਸਾ ਤੈਸਾ, ਜਿਹੜੀ ਜਿਹੋ ਜਿਹਾ ਬਾਹਰ ਆ ਉਸੇ ਅੰਦਰ ਆ, ਸੋ ਬਾਹਰ ਸੋ ਅੰਦਰ ਜਾਣਾ। ਜੇ ਚੀਜ਼ ਦਾ ਭੇਦ ਲੱਗ ਗਿਆ, ਪਤਾ ਲੱਗ ਗਿਆ ਵੀ ਮਾਲਕ 10ਵੇਂ ਦਵਾਰ ਦੇ ਵਿੱਚ ਬੈਠਾ ਵਾ। 10ਵੇਂ ਪੁਰਖ ਅਤੀਤ ਨਿਰਾਲਾ, ਆਪੇ ਲੱਖ ਲਿਖਾਇਆ। ਉਹਦੀਆਂ ਨਿਸ਼ਾਨੀਆਂ ਦੱਸ ਰਹੇ ਆ ਮਾਲਕ ਦੀਆਂ, ਵੀ ਉੱਥੇ ਹਰ ਵਕਤ ਕੀਰਤਨ ਚੱਲਦਾ, ਕਥਾ ਚੱਲਦੀ ਆ, ਜਿਹਨੂੰ ਕਹਿੰਦੇ ਆ ਪੁਰਖ ਅਲੇਖ ਸੱਚੇ ਦੀਵਾਨਾ। ਹਰ ਵਿਦਵਾਨ ਚੱਲਦਾ, ਹੁਕਮ ਚੱਲਦਾ, ਹੁਕਮ ਚਲਾਏ ਸੱਚ ਨਿਸ਼ਾਨਾ। ਫਿਰ ਅਸੀਂ ਆਪਦੇ ਘਰੇ ਬੈਠ ਕੇ ਖੋਜਣਾ ਦਾ, ਨਾਨਕ ਖੋਜ ਲਓ ਘਰ ਆਪਣਾ, ਵੀ ਸਰੀਰ ਦੇ ਵਿੱਚ ਖੋਜ ਲਓ। ਹਰ ਆਤਮ ਰਾਮ ਪਾਇਆ। ਜਿਹੜਾ ਮਨ ਆ, ਮਨ ਵੀ ਮਾਲਕ ਦਾ ਬੱਚਾ ਵਾ। ਜਿਹੜੀ ਆਤਮ ਪ੍ਰਕਾਸ਼ ਉਹ ਵੀ ਮਾਲਕ ਦਾ ਬੱਚਾ ਵਾ। ਅਸੀਂ ਪਰਮੇਸ਼ਰ ਨੂੰ ਮਿਲਣਾ, ਰਾਮ ਜੀ ਨੂੰ ਕਹਿੰਦਾ, ਅੱਲਾ ਕਹਿੰਦੇ, ਵਾਹਿਗੁਰੂ ਕਹਿੰਦੇ ਆ। ਜਦ ਇਸ ਚੀਜ਼ ਦਾ ਪਤਾ ਲੱਗਿਆ, ਉੱਥੇ ਜਾ ਕੇ ਸਾਨੂੰ ਗਿਆਨ ਮਿਲਦਾ। ਜਦ ਅਸੀਂ ਸੁਣਨ ਵਿੱਚ ਬਹਿੰਦੇ ਹਾਂ, ਸੁਣਨ ਵਿੱਚ ਗਿਆਨ ਮਿਲਣਾ। ਜਿੱਥੇ ਪੰਜਾਂ ਦਾ ਕੋਈ ਵਾਸਾ ਨਹੀਂ ਹੈਗਾ। ਸਰਬ ਨਿਰੰਜਨ ਪੁਰਖ ਸਜਾਨਾ, ਅਦਲ ਕਰੇ ਗੁਰ ਗਿਆਨ ਸਮਾਨਾ। ਉੱਥੇ ਜੇ ਪੰਜ ਜਾਣੇ ਆ, ਉਹਨਾਂ ਦਾ ਲੋਹ ਮੋਹ ਖਤਮ ਆ, ਉਹ ਪਹੁੰਚ ਨਹੀਂ ਸਕਦੇ। ਸਰਬ ਨਿਰੰਜਨ ਪੁਰਖ ਸਜਾਨਾ, ਅਦਲ ਕਰੇ ਗੁਰ ਗਿਆਨ ਧਿਆਨਾ, ਧਿਆਨ ਸਮਾਨਾ। ਵੀ ਜਦ ਅਸੀਂ ਗਿਆਨ 'ਤੇ ਵਿੱਚ ਧਿਆਨ ਜਾਂਦੇ ਹਾਂ, ਕਾਮ ਕ੍ਰੋਧ ਲੈ ਗਰਦਨ ਮਾਰੇ, ਹੋਮੇ ਲੋਭ ਚੁਕਾਇਆ।
ਉਹ ਜਗ੍ਹਾ 'ਤੇ ਫਿਰ ਜਦ ਸ਼ਬਦ ਦੀ ਪਹਿਚਾਣ ਹੋ ਜਾਂਦੀ ਹੈ, ਸਾਡਾ ਹੋਮੇ ਦਾ ਕੰਡਾ ਵਾ ਸਾਰਾ ਖਤਮ ਹੋ ਜਾਂਦਾ। ਅਸੀਂ ਇਹਨੂੰ ਆਪਣੇ ਆਪ ਪਹਿਚਾਣ ਕਰ ਲਈ ਵੀ ਮਾਲਕ ਜਿਹੜੇ ਥਾਂ 'ਤੇ ਬੈਠਾ ਵਾ ਉੱਥੇ ਸ਼ਬਦ ਚੱਲਦਾ। ਸੱਚੇ ਥਾਨ ਬਸੇ ਨਿਰੰਕਾਰਾ, ਆਪ ਪਛਾਣੇ ਸ਼ਬਦ ਵਿਚਾਰਾ, ਸੱਚੇ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁੱਕਾ। ਉਹ ਜਗ੍ਹਾ 'ਤੇ ਪਿਆਰੇ ਸਾਡਾ ਆਉਣਾ ਜਾਣਾ ਖਤਮ ਹੋ ਜਾਂਦਾ। ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਨੇ ਜੋ ਮਾਲਕ ਨੇ ਬਖਸ਼ ਕੀਤੀ ਆ, ਆਧਾਰਨ ਤੋਂ ਜਿਵੇਂ ਆਪਾਂ ਸਕੂਲ ਦੇ ਵਿੱਚ ਪੜ੍ਹਦੇ ਹਾਂ, ਭਾਈ ਸੇਵਾ ਸਿੰਘ ਨੇ ਇਸ ਦਾ ਵਰਣਨ ਕਰਕੇ ਆਪਾਂ ਨੂੰ ਕਰਕੇ ਉਸ ਟਾਈਮ 'ਤੇ 185 ਜਾਣੇ ਸੀਗੇ ਜਿਹਨੇ ਵਰਣਨ ਕਰਾਇਆ। ਬੈਜ 5ਵਾਂ ਸੀਗਾ। ਜਦ ਇਹ ਚੀਜ਼ ਦਾ ਭੇਦ ਲੱਗ ਗਿਆ, ਪਤਾ ਲੱਗ ਗਿਆ, ਮਾਲਕ ਨੇ ਬਖਸ਼ ਕਰਤੀ, ਫਿਰ ਇੱਕ ਇਨਸਾਨੀ ਦੇ ਦਿੱਤੀ ਵੀ ਇਕੱਠੇ ਹੋ ਕੇ ਸੰਗ ਦੇ ਵਿੱਚ ਬੈਠ ਕੇ ਮਨ ਦੇ ਨਮੂ ਇਹਨੇ ਨਾਮ ਦ੍ਰਿੜ ਕੀਤਾ। ਜਾਂ ਨਾਮ ਦ੍ਰਿੜ ਕੀਤਾ, ਫਿਰ ਕਿਰਪਾ ਹੋਈ, ਅੰਦਰੋਂ ਜਿਹੜੀ ਸ਼ਾਂਤੀ ਉੱਠੀ, ਜਿਹੜੀ ਕੰਮ ਕਰੋ ਭਾਵਨਾ ਸੀ ਖਤਮ ਹੋ ਗਈ। ਜਾਂ ਭੇਦ ਪੈ ਗਿਆ, ਸੰਤ ਰਾਹੀਂ ਭੇਦ ਪੈਂਦਾ। ਜਾਂ ਸੰਤ ਰਾਹੀਂ ਭੇਦ ਪੈਂਦਾ, ਫਿਰ ਉੱਥੇ ਪਤਾ ਲੱਗਿਆ ਨਾ ਮਨ ਚੱਲੇ ਨਾ ਪੌਣ ਉਡਾਏ। ਜਾਂ ਭੇਦ ਪੈ ਗਿਆ ਵੀ ਨਾ ਮਨ ਚੱਲਦਾ ਨਾ ਪੌਣ ਉਡਾਉਂਦੀ ਆ, ਜੋਗੀ ਸ਼ਬਦ ਅਨਾਹਦ ਬਾਏ, ਫਿਰ ਉੱਥੇ ਆਨੰਦ ਸ਼ਬਦ ਚੱਲਦਾ। ਜਾਂ ਆਨੰਦ ਸ਼ਬਦ ਨੂੰ ਸੁਣਦਾ, ਫਿਰ ਪੰਜ ਸਾਧ ਚਨਕਾਰ ਨਿਰਾਲਮ ਪ੍ਰਭ ਆਪੇ ਵਾਏ ਸੁਣਾਇਆ, ਫਿਰ ਮਾਲਕ ਸੁਣਾਉਂਦਾ। ਜੇ ਇਸ ਚੀਜ਼ ਦੇ ਵਿੱਚ ਆਪਾਂ ਜਾਂਦੇ ਹਾਂ, ਫਿਰ ਉੱਥੇ ਸਹਿਜ ਅਵਸਥਾ ਹੁੰਦੀ ਆ, ਭਾਉ ਵਿਰਾਗਾ ਸਹਿਜ ਸਮਾਤਾ, ਹੋਮੇ ਤਿਆਗੀ ਅਨਹਦ ਰਾਤਾ। ਜੇ ਇਸ ਚੀਜ਼ ਦਾ ਪਤਾ ਲੱਗਿਆ, ਫਿਰ ਜਿਹੜੀ ਹੋਮੇ ਦੀ ਫਾਸੀ ਆ ਕੱਟੀ ਜਾਂਦੀ ਹੈ। ਅਤੇ ਦੁੱਖ ਕੇ ਬੰਜਨ ਪ੍ਰਭ ਅਵਨਾਸੀ, ਰੋਗ ਕੱਟੇ ਕਾਟੀ ਜਾਂ ਫਾਸੀ। ਨਾਨਕ ਹਰ ਪ੍ਰਭ ਸੋ ਪਉ ਪੰਜਨ, ਗੁਰ ਮਿਲੀਏ ਹਰ ਪ੍ਰਭ ਪਾਇਆ। ਫਿਰ ਉੱਥੇ ਮਾਲਕ ਬਖਸ਼ ਕਰਦਾ, ਨਾਮ ਦੀ ਦਾਤ ਬਖਸ਼ਦਾ, ਜੋ ਹੋਮੇ ਦਾ ਕੰਡਾ ਨਿਕਲ ਜਾਂਦਾ। ਜਿੱਥੇ ਆਪਾਂ ਜਦ ਚੱਲੇ ਸੀ ਬਈ ਤੁਹਾਨੂੰ ਉਪਜੇ ਸਭ ਜਗ੍ਹਾ, ਉਹ ਸ਼ਬਦ ਨਾਲ ਪਿਆਰ ਪੈਂਦਾ, ਪ੍ਰੇਮ ਭਾਵਨਾ ਪੈਂਦੀ ਆ। ਇਸ ਤਰ੍ਹਾਂ ਅਸੀਂ ਤ੍ਰੈ ਗੁਣ ਵਿੱਚ ਉਹਨੂੰ ਯਾਦ ਰੱਖਾਂਗੇ। ਯਾਦ ਰੱਖਦੇ ਰੱਖਦੇ ਫਿਰ ਮਾਲਕ ਦਾ 'ਤੇ ਬਖਸ਼ੋ ਜਾਂ ਬਖਸ਼ੋ, ਕਿਰਪਾ ਹੋ, ਅਤੇ ਸਾਡਾ ਫਿਰ ਮਨ ਨਿਰਮਲ ਹੋ। ਫਿਰ ਆਪਦੇ ਘਰੇ ਬੈਠ ਕੇ ਮਾਲਕ ਦੇ ਚਰਨਾਂ 'ਚ ਬੈਠੋ। ਹਰ ਧਨ ਸੰਚੋ ਰੇ ਜਨ ਭਾਈ, ਸਤਿਗੁਰ ਸੇਵ ਰਹੋ ਸਰਣਾਈ। ਇੱਧਰ ਅਸੀਂ ਇੱਕ ਦੂਜੇ ਸਾਂਝ ਕਰਕੇ ਜੁਗਤੀਆਂ ਦੁਆਰਾ, ਪਹਿਲਾਂ ਬੈਖਰੀ ਬਾਣੀ 'ਚ, ਫਿਰ ਮੱਧਮਾਂ 'ਚ, ਫਿਰ ਬਸੰਤੀ ਬਾਣੀ 'ਚ, ਉਦੋਂ ਬਾਅਦ ਪਰਾ ਬਾਣੀਆਂ ਮਾਲਕੀ ਸੁਣ ਕੇ ਫਿਰ ਮਾਲਕ ਕਿਰਪਾ ਦਾ ਲੋਕ ਸੁੱਖੇ ਅਤੇ ਪਲੋਕ ਸੇਲੇ ਕਰਨੇ ਆ। ਮਾਲਕ ਕਿਰਪਾ ਕਰੇ। ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।